माला चट नाम है मेरा ते कतल करना पेशा पेशा मेरा दुश्मन दी इट नाल इट बजा देनी है ओ कमलिया ओ किथे मर गया अ तैनु मौत पै गई है की होया है ओए मौला जट नु कावे की होया अज मेरा खून खोल रे अज दुश्मन दी इट नाल इट बजा देनी है अबाउ दुश्मन तो पहले मेरा डेड पाड़ू निशाना तो ठीक कर ओए डेड कोई पाटा तो नहीं तेरा मेरा तू हाथ रखी कना पाट जाना ओए बदमाशी शुरू ही कर तू आंदी है अच्छा इना मतलब मु मेरा डेड पाड़ के बदमाशी करूं ओए जल्दी कर मेरे दुश्मनों नु पैगाम भेज दे के आज मौला जट नस्ल तबाह कर देगा नत्तां दी अबाउ मैनू समझ नहीं आंदी बे भाई चंगे भले शरीफ मां प्यो दे आपा पोतरा है ते तू बदमाश बन के में गया ओए मैं ते बदमाश ओदो ही बन गया थी जदो मां चाह दे नाल तैनू दो रस ते मेनू एक देंदी सी एक ओ तू एक खा के भी एडा बदतमीज हो गया जे दुआ खा लवे हाथ की करया ओए दुश्मन तू पहले मेनू लगदा तेरा गाटा लाणा पेगा ना ना मेरा गाटा नाला मैं खुदा दा ना मेनू के वास्ते सदाई मेरे वास्ते की हुकम आ मूर्ख ਜਾ ਬਿਲੋ ਨਟਣੀ ਦੇ ਕੱਲ ਤੇ ਥੋੜਾ ਜਿਹਾ ਤਮਾਕੂ ਲੈ ਕੇ ਆ ਉਹਨੂੰ ਕਹੇ ਮੇਰੇ ਬਲਾ ਮੌਲਾ ਜੱਟ ਨੇ ਹੁੱਕਾ ਸਰਨਾ ਜਦੋਂ ਅਸੀਂ ਆਪਣਾ ਲਿਆਵਾਂਗੇ ਤੇ ਉਹਨਾਂ ਨੂੰ ਵਾਪਸ ਕਰ ਦੇਵਾਂਗੇ ਜਾ ਬਹੁ ਵਾਗ ਤਾਂ ਮੈਂ ਜਾਣਾ ਪਰ ਉਹ ਬੰਦਾ ਹੀ ਬੜੇ ਬਦਤਮੀਜ਼ ਹੈ ਓਏ ਤੇਰੇ ਨਾਲ ਕੋਈ ਬਦਤਮੀਜ਼ੀ ਕਰਾਂ ਤੇ ਉਹਦੀ ਗੁੱਤ ਤੂੰ ਫੜ ਕੇ ਮੇਰੇ ਕੋਲ ਲਿਆਈ ਤੇਰੀ ਇੱਜ਼ਤ ਦਾ ਬਦਲਾ ਮੌਲਾ ਜੱਟ ਆਪ ਲੈ ਲੇਗਾ ठीक है ये गल तो मैं हूं जाना दफो फिर ठीक है आ बिल्लो नतली खैर है वे तेनू मेरे बिरा दा हुक्म है की हुक्म है उन्हें हुक्का धरना है सानू दो वारियां तमाकू दिया दे ते जदो असी ला लिया तुहानू वापस कर देंगे बे जालमा साडे घर ते तमाकू पहले थोड़ा जिहा है ते तेनू कित्थों दे दियां ये असी तमाकू मांग लिया की हो गया गल सुन वे मेरी जमाना खांदा होना है पर असी तुहाडे घर कोई शह लैके नहीं खांदे ते जा अपने भरा नु दस दे के बिल्लो नटनी तमाकू ते इनकार कर दिता है और तू मेरे बिरा दे हुकम नु इनकार करन दई है वे हुकम तेरे वास्ते होएगा साडे वास्ते नहीं असी ओनु की जानिए ओए मेरे बिरा मौला जट नु जग जांदा ते तू आखदी पई मैं ओनु कुछ भी नहीं जानदी ओ जित्थू ओ लंघ जावे दुनिया थर थर कंबन लग जांदी ओ दुनिया कंबदी है पर असी नहीं कंबदे मेरे बिरा दा हुकम है जो तेनु तमाकू ना देवे ओंदी गोद तू फत्ते मेरे तक लाया वे वे तेरी जुरत कीवें पई वे ले वे तू मेनू हाथ लाने की कोशिश की है मैं तेरी लत पान देंगे मेरी लत टूट गई ते जा अपने भरा मौला जट नु दस दे ते बिल्लो नकली ने मेरी लत तोड़ दीती है मेरा भरा मौला जट तेरे ना जरूर निबड़ से नी पलेगा ते असी चूड़ियां नहीं पाईयां नी दस दे जा के ओनु ऐसा दुश्मन चले जेड़ा मेरे सीने ते फट लावे दंदियां वड्डे चूंडियां वड्डे ऐसा तां मैनू को मर्द नहीं लभदा यार मैं किधरे ना किधरे लभता लेना ही है मैं वीरा की बबलियां तार खड़ा के मार रहा है मौला जट दा भरा आया ही मेरे कोल ते इज्जत नु हाथ पाण दी कोशिश कीती सो ओए किवें हो सकदा सोणीए तू भैन नूरी नपदी होवें ते उत्तू आके बंदा तेरी इज्जत लुटण दी कोशिश करे मैं ते ओंदे डकरे दे डकरे कर देंगा वे डकरे ते मैं भी कर दित्ते नी वीरा तमाकू लैण आया ते मैं इनकार कर दित्ता ते मेरी गुत फड़न दी कोशिश कीती ते मैं लत तोड़ दित्ती आ जी ओ शहजादी लगी है मेरी भैन बड़ा सोहना कीते जेड़ी ओंदी तू लत पन दित्ती है वाकई तू नट्टां दा खून है गल सुन वे ला लिया मैनू पूरा यकीन है मौला जट जरूर बदला लैण आवेगा
ਉਹ ਮੇਰੀ ਭੈਣੇ ਹੀ ਹੋ ਤੇ ਮੈਂ ਚਾਹਨਾ ਕੋਈ ਬੰਦਾ ਆਵੇ ਮੇਰੇ ਸੀਨੇ ਤੇ ਫੱਟ ਲਾਵੇ ਮੇਰੇ ਹੱਥਾਂ ਚ ਹੱਥ ਪਾਵੇ ਫਿਰ ਪਤਾ ਲੱਗੇ ਕਿ ਮਰਦ ਕੌਣ ਹੈ ਤੇ ਰੰਨ ਕੌਣ ਹੈ। ਨਾ ਲਾਲਾ ਐਵੇਂ ਦੀਆਂ ਗੱਲਾਂ ਕਰਕੇ ਮੌਤ ਦੇ ਰਾਹ ਤੇ ਜਲਦੀ ਨਾ ਟੁਰ ਪਿਆ ਕਰ। ਓ ਬਬਲੀਏ ਹੁਣ ਤੇ ਮੌਤ ਤੇ ਮੈਂ ਟੁਰ ਪੈਣਾ ਕਿਉਂਕਿ ਤੇਰੀ ਇੱਜ਼ਤ ਦਾ ਸਵਾਲ ਹੈ। ਲਾਲਾ ਮੈਨੂੰ ਹਾਲੇ ਤੇਰੀਆਂ ਬੜੀਆਂ ਜ਼ਰੂਰਤਾਂ ਨਹੀਂ ਪੈਣ ਨੂੰ। ਉਹ ਤੇਰੀਆਂ ਦੁਆਵਾਂ ਮੇਰੇ ਨਾਲ ਨੇ ਮੈਨੂੰ ਕੁਛ ਵੀ ਨਹੀਂ ਹੋ ਸਕਦਾ। ਤੂੰ ਦੁਆ ਕਰ ਬਸ ਹੁਣ ਉਹਦੇ ਮਸੀਨੇ ਤੇ ਇਹੋ ਜਿਹਾ ਫੱਟ ਲਾਵਾਂਗਾ ਕਿ ਕਿਧਰੇ ਮੂੰਹ ਵੀ ਖਾਣ ਜੋਗਾ ਨਹੀਂ ਰਵੇਗਾ। ਲਾਲਿਆ ਹਮੇਸ਼ਾ ਭੈਣਾਂ ਦੀਆਂ ਦੁਆਵਾਂ ਭਰਾਵਾਂ ਦੇ ਨਾਲ ਹੀ ਰਹਿੰਦੀਆਂ ਨੇ। ਜੀ ਇਹ ਬਬਲੀ ਤੂੰ ਦੁਆਵਾਂ ਕਰ ਸਾਡਾ ਤਕਦੀਰਾਂ ਵੀ ਕੁਛ ਨਹੀਂ ਕਰ ਸਕਦੀਆਂ। ਨਾ ਲਾਲਾ ਤਕਦੀਰ ਬੜੀ ਬੁਰੀ ਹੈ ਜਦੋਂ ਆ ਜਾਵੇ ਤੇ ਚੀਰ ਪਾੜ ਕੇ ਰੱਖ ਦਿੰਦੀ ਹੈ। ਓਏ ਬਬਲੀਏ ਜਿਹੜੀ ਦੁਆ ਹੁੰਦੀ ਉਹ ਤਕਦੀਰ ਦਾ ਮੂੰਹ ਫੇਰ ਦਿੰਦੀ ਹੈ ਤੂੰ ਕਿਵੇਂ ਦੀਆਂ ਗੱਲਾਂ ਕਰ ਰਹੀ। ਨਾ ਵੀਰਾ ਆਪਸ ਚ ਇਹੋ ਜਿਹੀਆਂ ਗੱਲਾਂ ਨਾ ਕਰ ਖੁਦਾ ਦੇ ਕਹਿਰ ਤੋਂ ਡਰ ਜ਼ਾਲਮ ਆ ਨਾ ਜਾਵਣ। ਓ ਜ਼ਾਲਮ ਆ ਹੀ ਗਿਆ ਤੇ ਕੀ ਹੋਣਾ ਬਬਲੀਏ ਹੱਥਾਂ ਚ ਹੱਥ ਪੈਣ ਇਹੋ ਤਾਂ ਮੈਂ ਚਾਹਨਾ। ਤਰੋੜੀ ਉਸ ਤਮਾਕੂ ਦੇਵਨ ਤੂੰ ਇਨਕਾਰ ਕਰ ਦਿੱਤਾ। ਓ ਤੂੰ ਪਰੇਸ਼ਾਨ ਹੋਣ ਮੌਲਾ ਜੱਟ ਤੇਰੀ ਟੁੱਟੀ ਲੱਤ ਤੇ ਨਾ ਦਿੱਤੇ ਤਮਾਕੂ ਦਾ ਬਦਲਾ ਮੌਲਾ ਜੱਟ ਲੈਗਾ ਮੌਲਾ ਜੱਟ। ਵੇ ਜ਼ਾਲਮਾ ਤੇਰੀ ਲੱਤ ਨੂੰ ਕੀ ਹੋਇਆ? ਓਏ ਮੈਂ ਦੱਸਣਾ ਮੁੱਖਾ ਤੈਨੂੰ ਓਏ ਬਿੱਲੋ ਨਟਣੀ ਨੇ ਇਹਦੀ ਲੱਤ ਤੋੜ ਦਿੱਤੀ ਹੈ ਲੱਤ। ਉਸਦੀ ਇਤਨੀ ਜੁਰਅਤ ਉਸਨੇ ਮੇਰੇ ਭਰਾ ਦੀ ਲੱਤ ਤੋੜ ਛੱਡੀ ਮੈਂ ਜੀਣ ਜੋਗ ਗਿਆ ਤੂੰ ਉੱਥੇ ਕੀ ਕਰਨ ਗਿਆ ਸੀ? ਮੈਂ ਕੀ ਕਰਨ ਜਾਣਾ ਮੈਨੂੰ ਲਾਲੇ ਗਲਿਆ ਵੀ ਉਦੋਂ ਤਮਾਕੂ ਲਾਇਆ ਹੋਰ ਮੈਂ ਉਹਦੇ ਨਾਲ ਗਾਣਾ ਗਾਉਣ ਗਿਆ। ਤੇ ਲਾਲਿਆ ਤੂੰ ਇਸ ਨੂੰ ਕਿਉਂ ਘੱਲਿਆ? ਉਸ ਨੂੰ ਆਪਣੇ ਸਾਰੇ ਅਹਿਸਾਨ ਭੁੱਲ ਗਏ ਨੇ। ਸਾਡੇ ਘਰੇ ਆਂਦੀ ਉਸ ਨੂੰ ਲੱਸੀਆਂ ਦੇ ਉਸ ਨੂੰ ਸਾਗ ਦੇ। ਕੱਲ ਅਸੀਂ ਸਾਗ ਪਕਾਇਆ ਥੋੜਾ ਜਿਹਾ ਪਿਆ ਸੀਗਾ ਮੁੜ ਵੀ ਮੈਂ ਉਸ ਨੂੰ ਸਾਗ ਪਾ ਕੇ ਦਿੱਤਾ। ਨਹੀਂ ਕਿ ਉਹ ਮੇਰੀ ਸਹੇਲੀ ਹੈ ਉਸ ਨੂੰ ਇਤਨੀ ਵੀ ਲਿਹਾਜ਼ ਨਹੀਂ ਉਹ ਇਤਨੀ ਬੇਲਿਹਾਜ਼ ਇਨਸਾਨ ਹੋ ਗਈ ਹੈ ਜਾ ਕੇ ਮੈਂ ਉਸਦੀ ਲੱਤ ਤੋੜ ਛੱਡਣੀ ਹੁਣ। ਓ ਤੂੰ ਨਹੀਂ ਮੌਲਾ ਜੱਟ ਤੋੜੇਗਾ ਮੌਲਾ ਜੱਟ। ਇਸਨੇ ਤਾਂ ਮੈਨੂੰ ਸ਼ਰਮਿੰਦਾ ਕਰ ਛੱਡਿਆ ਇਸਨੇ ਉਸ ਔਰਤ ਕੋਲ ਲੱਤ ਉੜਾ ਕੇ ਨੱਕ ਵਢਾ ਛੱਡਿਆ। ਓ ਮੇਰਾ ਦਿਲ ਕਰਦਾ ਇਹਨੂੰ ਮੈਂ ਥਾ ਮਾਰ ਦਿਆਂਗਾ। ਓ ਲਾਲਿਆ ਮੂੰਹ ਤੇ ਤੇਰਾ ਥੁੱਕਾ ਸੱਟ ਇਹਨੂੰ ਤਾਂ ਫੇਰ ਮੈਂ ਮਾਰਾਂਗੀ ਤੂੰ ਨਾ ਮਾਰੀ ਸਾਡਾ ਤਾਂ ਇਹ ਨੱਕ ਉਸੇ ਟਾਈਮ ਵਢਾ ਕੇ ਆ ਗਿਆ ਜਦੋਂ ਕੁੜੀ ਕੋਲ ਲੱਤ ਉੜਾ ਕੇ ਆ ਗਿਆ। ਸਾਥ ਦੇ ਜੀ ਵੀਰਾ ਇਹਦੀ ਆਣੀ ਨਟਣੀ ਬਿੱਲੋ ਕੀ ਆ
ਜਾਨਾ ਸੋਹਣਿਆ ਮੈਨੂੰ ਇਸ ਗੱਲ ਦੀ ਤਲਾਸ਼ ਏ ਕੋਈ ਬੰਦਾ ਮੇਰੇ ਹੱਥਾਂ 'ਚ ਹੱਥ ਪਾਵੇ ਮੇਰੇ ਸੀਨੇ 'ਤੇ ਫੱਟ ਲਾਵੇ ਮੈਨੂੰ ਪਸੀਨਾ ਦਿਵਾਵੇ। ਲਾਲਿਆ ਆਪਣੇ ਵਾਸਤੇ ਬੰਦੇ ਲੱਭਦਾ ਫਿਰਦਾ ਮੈਨੂੰ ਇਸ ਦੀਆਂ ਆਤਾਂ ਠੀਕ ਨਹੀਂ ਲੱਗਦੀਆਂ। ਓਏ ਮੁੱਟਿਆਰੇ ਸਾਨੂੰ ਜੁਗਤਾਨਾ ਮਾਰ ਤੂੰ ਹਾਲੇ ਸਾਨੂੰ ਜਾਣਦੇ ਨਹੀਂ ਐ। ਤੂੰ ਵੇਖ ਸੋਚ ਕੇ ਗੱਲ ਮੇਰੇ ਨਾਲ ਪੇਚਾ ਪਾਣ ਆ ਗਿਆ ਹੁਣ ਤੇ ਚਸ ਬੜੀ ਆਣੀ ਓਏ ਹੈਂਡਲ ਦੀਆਂ ਮੁੱਛਾਂ ਲਿਆ। ਓਏ ਨੱਥਾ ਓਏ ਮੈਂ ਤਾਂ ਸਮਝਿਆ ਸੀ ਓ ਜੱਟ ਦੇ ਸੀਨੇ ਨਾਲ ਜਿਹੜਾ ਸੀਨਾ ਟਕਰਾਏਗਾ ਓ ਕੋਈ ਜਵਾਨ ਹੋਏਗਾ। ਤੇ ਮੈਂ ਵੀ ਤੈਨੂੰ ਜਵਾਨ ਨਹੀਂ ਦਿਸ ਰਿਹਾ ਸੋਹਣਿਆ ਮੈਂ ਕਿਹੜੀ ਤੈਨੂੰ ਮੂਰਤ ਦਿਸ ਰਹੀ ਆ। ਓਏ ਤੇਰੀਆਂ ਹਰਕਤਾਂ ਹੀ ਐਸੀਆਂ ਨੇ। ਓਏ ਮੇਰਾ ਹਰ ਕਿਸਮ ਦਾ ਹੀ ਸ਼ੌਂਕ ਹੈ ਸੋਹਣੇ ਬਦਮਾਸ਼ੀ ਵੀ ਖੁਸਰਾ ਲੈਣ ਵੀ ਤੂੰ ਕੀ ਚਾਹਨਾ ਬੋਲ। ਓਏ ਜੱਟ ਨੂੰ ਓ ਨਵਾਬੀ ਸ਼ੌਂਕ ਨਹੀਂ ਐ। ਉੱਤੇ ਮੈਂ ਤੈਨੂੰ ਫਕੀਰ ਕਰ ਦਿਆਂਗਾ ਜੀ ਤੈਨੂੰ ਨਵਾਬੀ ਸ਼ੌਂਕ ਹੈ ਤਾਂ। ਓਏ ਤੂੰ ਨਹੀਂ ਜਾਣਦਾ ਜੱਟ ਨੂੰ ਜੱਟ ਤੇਰੇ ਟੋਟੇ ਟੋਟੇ ਕਰਕੇ ਓ ਤੇਰੀ ਭੈਣ ਨੂੰ ਆਪਣੀ ਰਨ ਬਣਾਏਗਾ। ਓਏ ਮੇਰੀ ਭੈਣ ਨਾਲ ਤਾਂ ਤੇਰਾ ਜੋੜ ਹੀ ਨਹੀਂ ਬਣਦਾ ਸੋਹਣਿਆ। ਓਏ ਲਾਲਿਆ ਹੋਸ਼ ਕਰ ਆਪਣੇ ਭਰਾ ਦੇ ਖੂਨ ਦਾ ਬਦਲਾ ਲੈਣ ਆਇਆ ਜਾਂ ਆਪਣੇ ਇੱਥੇ ਰਿਸ਼ਤੇ ਦੀ ਗੱਲ ਕਰਨ ਆਇਆ? ਓਏ ਮੁੱਖਾ ਭਰਾ ਦਾ ਬਦਲਾ ਵੀ ਲਵਾਂਗਾ ਇਹਨੂੰ ਕਤਲ ਕਰਕੇ ਤੇਰੀ ਭੈਣ ਨੂੰ ਰਨ ਬਣਾਵਾਂਗਾ ਆਪਣੀ ਰਨ। ਉਹ ਲੱਖ ਦੀ ਲਾਨਤ ਤੇਰੇ ਤੇ ਮੋਤੀਆਂ ਲਿਆ ਉਹ ਮੇਰੀ ਭੈਣ ਨੇ ਤੂੰ ਦੀ ਲੱਤ ਬੰਨੀ ਹੈ ਤੇ ਤੂੰ ਖੂਨ ਦਾ ਬਦਲਾ ਲੈਣ ਆ ਗਿਆ। ਦੱਸ ਬਾਜੀ ਵੀਰਿਆ ਮੈਂ ਜਾਨੂ ਨਹੀਂ ਮਾਰਿਆ ਨਾ ਖੂਨ ਕੀਤਾ ਮੈਂ ਸਿਰਫ ਲੱਤ ਬੰਨੀ ਹੈ। ਲੱਤ ਦਾ ਰੋਲਾ ਓਏ ਜਿਹੜੇ ਕਬਰੂ ਜਵਾਨ ਕੁੜੀਆਂ ਕੋਲੋਂ ਲੱਤਾਂ ਫਲਾ ਕੇ ਆਉਂਦੇ ਓਏ ਜੱਟਾਂ ਦੀ ਗਲਤ ਗਵਾਰਾ ਨਹੀਂ ਕਰਦੀ ਮੇਰੀ ਭੈਣ ਨੂੰ ਆਪਣੇ ਹੱਥ ਗੋਲੀ ਮਾਰ ਕੇ ਕਤਲ ਕਰ ਦਿੱਤਾ ਇਹ ਮੁਕਦਮਾ ਤੁਹਾਡੇ ਤੇ ਪਾ ਕੇ ਅਸੀਂ ਪਰਚਾ ਕਰਾਵਾਂਗੇ ਓ ਤੁਹਾਥੇ ਸਾਰੀ ਜ਼ਿੰਦਗੀ ਜੇਲ੍ਹ ਵਿੱਚ ਬਹਿ ਕੇ ਚੱਕੀ ਪੀਸੋਗੇ ਚੱਕੀ ਤੇ ਸਾਰੀ ਜ਼ਿੰਦਗੀ ਤੁਸੀਂ ਦਾਲ ਸੁਰਕੋਗੇ। ਦਾਲ ਅਸੀਂ ਨਹੀਂ ਸੁਰਕਾਂਗੇ ਮੋਤੀਆਂ ਲਈਏ ਦਾਲ ਤੇ ਤੂੰ ਸੁਰਕੇਂਗੇ ਕਿਉਂਕਿ ਤਫਸ਼ੀਸ਼ਾਂ ਦੇ ਵਿੱਚ ਫਿੰਗਰ ਪ੍ਰਿੰਟ ਤੇਰੇ ਆਉਣੇ ਨੇ। ਆ ਭੈਣਾ ਉਹ ਇਹ ਗੱਲ ਤਾਂ ਪਹਿਲੇ ਸੋਚੀ ਵੀ ਨਹੀਂ ਆਪਾਂ ਕਿ ਫਸ ਵੀ ਖੁਦ ਜਾਵਾਂਗੇ। ਮਾਰਿਆ ਤੁਸੀਂ ਤੇ ਫਸਣਾ ਹੀ ਤੁਸੀਂ ਹੈ ਸੋਹਣਿਆ ਮੇਰੇ ਮੋਤੀਆਂ ਲਿਆ। ਅਸੀਂ ਆਪਣਾ ਭਰਾ ਵੀ ਮਾਰ ਬੈਠਿਆ ਤੇ ਇਹਨਾਂ ਤੇ ਪਰਚਾ ਵੀ ਨਹੀਂ ਕਰਾ ਸਕਦੇ ਤੈਨੂੰ ਬੜੀ ਗੈਰਤ ਆਈ ਸੀ। ਲਾਲਿਆ ਆਖਰ ਮੈਂ ਵੀ ਤਾਂ ਤੇਰੀ ਭੈਣ ਆ ਗੈਰਤ ਆਈ ਤੇ ਦੱਸ ਕਰ ਦਿੱਤਾ ਹੁਣ ਆਪਾਂ ਕਰਨਾ ਕੀ ਏ? ਕਰਨਾ ਕੀ ਏ ਇਹਨਾਂ ਦਾ ਕੋਈ ਤਰਲਾ ਕਰਕੇ ਤੇ ਕੋਈ ਮਸ਼ਵਰਾ ਲੈਂਦੇ ਆ। ਓਏ ਨੂਰੀ ਓਏ ਮੈਂ ਯਾਰ ਤੇਰੇ ਪੈਰੀ ਪੈਣਾ ਇਸ ਕਤਲ ਦੇ ਵਿੱਚੋਂ ਸਾਡੀ ਜਾਨ ਛੁੜਾ ਕਿਸੇ ਤਰੀਕੇ ਨਾਲ ਜਾਨ ਛੁੜਾ। ਓਏ ਕਰਨਾ ਕੀ ਏ ਜਾਨ ਛੁੱਟ ਗਈ ਉਹਨੂੰ ਚੁੱਪ ਕਰਕੇ ਦਫਨਾ ਦੇਣਾ ਤੇ ਕੁੱਲ ਸਾਥੇ ਤੇ ਚਣਿਆਂ ਵਾਲੇ ਚਾਵਲ ਖਾਵਾਂਗੇ। ਚੱਲ ਫਿਰ ਯਾਰ ਉਹਦੇ ਕੋਈ ਕਫਨ ਦਫਨ ਦਾ ਇੰਤਜ਼ਾਮ ਕਰੀਏ। ਲੇਕਿਨ ਮੇਰੇ ਦਿਲ ਦੀ ਗੱਲ ਮੇਰੇ ਦਿਲ 'ਚ ਹੀ ਰਹਿ ਗਈ। ਓਏ ਕਿਹੜੀ? ਉਹ ਮੈਂ ਇਹ ਚਾਹੁੰਦਾ ਸੀ ਕੋਈ ਮੇਰੇ ਹੱਥਾਂ 'ਚ ਹੱਥ ਪਾਵੇ ਮੇਰੇ ਸੀਨੇ 'ਤੇ ਫੱਟ ਲਾਵੇ ਮੈਨੂੰ ਪਸੀਨਾ ਦਿਵਾਵੇ। ਓਏ ਤੇਰਾ ਚਾ ਓਏ ਜ਼ਰੂਰ ਪੂਰਾ ਹੋਵੇਗਾ ਲੇਕਿਨ ਤੀਸਰੇ ਦੇ ਕੁੱਲਾਂ ਤੋਂ ਬਾਅਦ। ਹੈਂ? ਆਹ